सामने मंत्री साहब अक्सर कहते होंगे कि बह के टेबल टॉक करो, मेरे मंत्रियों के नाल गल कर लो, रास्ते तो ना घेर के बैठो, कोई टैंकियां तो चढ़ जाता, कोई रास्ते घेर के बह जाता। पहली बार बदलाव होया कि नियुक्ति पत्र देने तो बाद तुसी सानू स्कूलों में भेजने की थान असी सड़कों पर बैठे हैं। सर लंबिया लंबिया लाइनों के लग लग के सर असी मैडिकल करवा लिया, ठीक है, बड़े औखे मैडिकल करा ले सर। सर सारे बड़े खुश स्टेटस पाता कि चलो नियुक्ति पत्र मिल गए, मैडिकल हो गया, उस तो बाद साड़ी ज्वाइनिंग हो जाएगी। उस तो बाद सर असी चार महीने लगातार वेट किया तो सर सत्त नू कल तो थोड़ियां खुशियां फिर कमी च तब्दील हो गई जी। कल सर छे मई तुसी सानू हायर किया, सानू ऑफर लैटर दिते ते हुण तुहाडी जिम्मेवारी है, असी तुहाडे कोल ऑफिशियली अपॉइंटेड हाँ, साढ़े हत्थां च ऑफर लैटर ने, ते प्लीज़ सानू सड़कां ते ना रोलो। साढ़े कोल दो ही रस्ते है, या तो असी सड़कां मार लीए या फिर असी फांसी ते लटक जाइए। इको वारी इन्होंने की किया साड़ी आई डी दे विच ना इन्होंने सारे मार्क्स चेंज कर दिते, की कर दिता सर सानू पता ही नहीं कदों असी बाहर हो गए। पता नहीं इन्होंने खुद ते जिहड़े चहेते विद्यार्थी सी ओह बाहर रहिंदे सी ने उन्हां नू केस लवा के इन्होंने जलंधर दे विच जिमनी चोणां दा अखाड़ा पकिया होया है, पर जिथे जिमनी चोण है हर पार्टी जोर ला रही है, तो उत्थे जो लोग अपने हक्कां दे लई लड़ रहे हैं, धरने प्रदर्शन कर रहे हैं, वह एक मौके दे तरह भी इस चीज़ नूं देख रहे हैं कि हुण मौका है, हुण असीं अपनियां मंगां मनवाईए, अपने प्रदर्शन करिए, सरकार दे उत्ते दबाव बनाईए। सो उसनूं चलदे आ बीते कुछ दिनों तो ही जदों तो यह चोण दा ऐलान हुंदा है तां उस तो बाद ही धरने प्रदर्शन इत्थे होने आरंभ हो जाते हैं। सो तुहानूं तस्वीरां मैं दिखा रहा इनकलाब जिंदाबाद लिख के भगत सिंह की तस्वीर ला के, बाबा साहब अंबेदकर की तस्वीर लगा के, 41 कार्ड मास्टर कैडर की नियुक्ति पत्र प्राप्त बेरोजगार अध्यापक यूनियन वालों धरना लगाया हुआ है। दो धरने है, चौंक न रोक दिता गया, ट्रैफिक रोक दी गई है, जित लड़ते लोगों की ETT और BEd पास बेरोजगार अध्यापक ये धरने लगाए जा रहे हैं। लारेबाज सरकार मुर्दाबाद बहुत सारिया हाथों के तख्तियां लैके ये लोग इतने बैठ गए। गलबात की आ, गलबात करते हैं, कौन गल करेगा जी थोड़े खड़े हो जाओ जी एक मिनट, कि लैके तुम इतने धरना प्रदर्शन करने लिए आ गए हो? सर साडा अगस्त महीने के पेपर होया सी 41 कार्ड मास्टर भर्ती लैके, मास्टर कैडर की भर्ती लैके, उस तो बाद अक्तूबर के रिजल्ट आ गया, करते कराते साडिया जेड़े सानू ऑफर लैटर ने 5 जनवरी साढ़े देखो सानू खुद जेड़े है CM मान ने स्टेज पर बुला के दिते सन ये साडी साथी। हुण उस तो बाद की होया कि सानू हुण ये नियुक्ति पत्र दे के भी सानू ज्वाइनिंग नहीं करवा रही सानू, कल अचानक इन्होंने सिलैक्शन लिस्टा जिहड़ियां विद्यार्थियों के ID विच पा दित्तियां ते सानू कुछ विद्यार्थियों नू 250 विद्यार्थियों के लगभग सानू नियुक्ति पत्रां नू दे के भी सानू मिल गया। ये तस्वीर की दी है जी? ये मेरी है जी। तुहाडी तस्वीर है? हाँ जी। ये नियुक्ति पत्र तुहानू कित्थे दित्ता गया सी बुला के? ये सर लुधियाने एग्रीकल्चर यूनिवर्सिटी विच दित्ता गया सी। अच्छा, आप भगवंत मान साहब ने दित्ता सी? खुद अपने हत्थी दित्ता सीगा सर। फिर दिक्कत की आई है जी? सर हुण उन्होंने आंसर की रिवाइज करती, उहदे विचों मैरिट लिस्ट दे विचों काफ़ी सारे स्टूडेंट जिहड़े बाहर हो गए आ। इन्होंने एक जिहड़े झूठे केसां दा बहाना ला के, पता नहीं इन्हां दे खुद दे जिहड़े चहेते विद्यार्थी सी ओह बाहर रहिंदे सी ते उन्हां नूं केस लवा के इन्होंने गुरु नानक देव यूनिवर्सिटी दे अकॉर्डिंग अपने जिहड़े प्रश्न सी सैट उत्तर सैट करवा दित्ते ते ओह कोर्ट दे विच पेश कर दित्ते। हालांकि जिहड़े साडे उत्तर गलत कीते गए ने ओह पंजाब स्कूल सिक्ख्या बोर्ड की 10वीं क्लास की किताब दे विच साडे उत्तर सही ने, +2 की किताब दे विच उत्तर सही ने, ओह दो प्रश्न जिहड़े साडे गलत कीते गए ने असी उन्हां करके
करो, मेरे मंत्रियों के नाल गल कर लो, रस्ते तो ना घेर के बैठो, कोई टैंकियां तो चढ़ जाता, कोई रस्ते घेर के बह जाता। सानू मीटिंग देन जी, साडे नाल गल तां करन, असी सुबह दे पटक रहे आ, सुबह दे पटक रहे आ, सानू किसी ने यह भी नहीं पुछा कि तुसी कौन हो, कित्थों आए हो, सानू मजबूरन सड़कां बंद करनियां पईआं जी, असी पढ़े लिखे वर्ग आ, असी अनपढ़ नहीं आ, असी राष्ट्र, असी निर्माता राष्ट्र दे, असी कल दे बच्चियां नू सिक्ख्या देनी आ। कदों मिले सी तुहानू इह नियुक्ति पत्र? इह नियुक्ति पत्र सानू 5 जनवरी नू लुधियाना विखे सीएम मान साहब ने सानू खुद अपने हत्थां विभाग दे विच जी केड़े ओहदे उत्ते पंजाब स्कूल सिक्ख्या विभाग विच मास्टर कैडर कैलीकाट भर्ती दे विच सानू इह नियुक्ति पत्र प्राप्त होए सन। उन्हां ने अपने कार्यक्रमां दे नाल सानू इह नियुक्ति पत्र दित्ते सन, पर अज बड़े ही दुख दी गल है कि असी जिहड़े ओह कहिंदे सी कि हां मावां धीआं सड़कां ते रुण गईआं, सानू अज सड़कां ते बैठण नू मजबूर कीता है जी। ते तुसीं किवें देखदे हो कि? हां जी सर, देखो इन्हां ने इन्ना ज्यादा मेंटली हरास कीता है ना, असी कल दा जदों दा एयर न्यूज़ सुनी है ना, साडा दिमाग हिल चुकिया, साडे मां-बाप परेशान ने इन्ने ज्यादा। मैं अज मीडिया सामने ये गल कहनी चाहुंदी, इत्थे जिन्ने भी ने, अगर कोई जिहड़ा विद्यार्थी अगर कोई सुसाइड कमिट करदा तां ओह सिद्धा दा सिद्धा सीएम जिहड़ा ए आ साडे एजुकेशन मिनिस्टर ते साडा डिपार्टमेंट एजुकेशन डिपार्टमेंट जिम्मेवार होऊंगा। ਸਾਡੀ ਮਾਂ ਕਹਿੰਦੇ ਕਿ ਅਸੀਂ ਬੱਚਿਆਂ ਦੇ ਲਈ ਵੀ ਇੰਨੀਆਂ ਵਧੀਆ ਸੁਵਿਧਾਵਾਂ ਬਣਾਤੀਆਂ, ਸਕੂਲ ਸਕੂਲ ਆਫ ਐਮਐਨਐਸ ਦੀ ਕੱਲ ਪਰਸੋਂ ਜਿਹੜੀਆਂ ਹੈਗੀਆਂ ਤਸਵੀਰਾਂ ਕੀਤੀਆਂ ਕਿ ਅਸੀਂ ਸਿੱਖਿਆ ਦਾ ਪੱਧਰ ਬਹੁਤ ਉੱਚਾ ਚੱਕ ਰਹੇ ਹਾਂ। ਸਰ ਦੇਖੋ, ਸਕੂਲ ਆਫ ਐਮੀਨੈਂਸ ਦਾ ਅਸੀਂ ਕੀ ਕਰਾਂਗੇ ਜਦੋਂ ਉੱਥੇ ਜਦੋਂ ਟੀਚਰਸ ਹੀ ਨਹੀਂ ਹੈਗੇ, ਸਕੂਲ ਆਫ ਐਮੀਨੈਂਸ ਦਾ ਕੀ ਕਰਾਂਗੇ? ਸਰ ਮੈਨੂੰ ਸਰ ਆਹ ਮੇਰਾ ਜੀ ਕੀ ਹੈ ਇਹ? ਸਰ ਮੇਰਾ ਆਫਰ ਲੈਟਰ ਹੈ, ਇਹ ਸਰ ਮੇਰਾ ਆਫਰ ਲੈਟਰ ਹੈ, ਤੁਸੀਂ ਮੇਰਾ ਨਾਮ ਦੇਖ ਸਕਦੇ ਹੋ, ਮੇਰੇ ਫਾਦਰ ਨੇਮ ਹੈ, ਠੀਕ ਹੈ, ਨਿਯੁਕਤੀ ਪੱਤਰ ਸਾਨੂੰ ਮਿਲਿਆ ਹੋਇਆ ਹੈ। ਸਰ ਮੈਨੂੰ ਕੋਈ ਨਾ ਐਜੂਕੇਸ਼ਨ ਮਿਨਿਸਟਰ ਜਾਂ ਕੋਈ ਇਹ ਦੱਸ ਦੇ ਕਿ ਸਾਡੀ ਕੀ ਗਲਤੀ ਹੈ, ਸਾਡੀ ਇੱਕ ਗਲਤੀ ਸਰ ਸਾਬਿਤ ਕਰ ਦੇਣ ਤੁਹਾਨੂੰ, ਤਾਂ ਕਰਕੇ ਅਸੀਂ ਬਾਹਰ ਕੱਢਿਆ। ਮੈਂ ਇਹ ਆਫਰ ਲੈਟਰ ਸਰ ਇਹ ਨਿਯੁਕਤੀ ਪੱਤਰ ਇੱਥੇ ਫਾੜ ਕੇ ਜਾਵਾਂਗਾ ਸਾਰਿਆਂ ਸਾਹਮਣੇ, ਕੋਈ ਵੀ ਇੱਕ ਬੰਦਾ ਸਾਡੀ ਗਲਤੀ ਪ੍ਰੂਫ ਕਰ ਦੇ ਸਰ। ਸਰ ਅਸੀਂ ਨਾ, ਮੇਰੀ ਗੱਲ ਸੁਣੋ ਇੱਕ ਮਿੰਟ ਮੈਮ, ਕਿਸੇ ਨੂੰ ਸਰ 5 ਜਨਵਰੀ, ਕਿਸੇ ਨੂੰ 6 ਜਨਵਰੀ, ਕਿਸੇ ਨੂੰ 7 ਜਨਵਰੀ ਨੂੰ ਆਫਰ ਲੈਟਰ ਮਿਲਿਆ, ਠੀਕ ਹੈ, ਅੱਡ ਅੱਡ ਸਬਜੈਕਟ ਸੀਗਾ। ਉਸ ਤੋਂ ਬਾਅਦ ਸਰ ਇਹਨਾਂ ਨੇ ਸਾਨੂੰ ਕਿਹਾ ਕਿ ਤੁਸੀਂ ਨਾ ਹਫ਼ਤਾ ਤੁਸੀਂ ਤੁਹਾਡੇ ਕੋਲ ਹੈਗਾ, ਤੁਸੀਂ ਨਾ ਮੈਡੀਕਲ ਕਰਵਾ ਲਓ ਜਾ ਕੇ। ਅਸੀਂ ਸਰ ਲੰਬੀਆਂ ਲੰਬੀਆਂ ਲਾਈਨਾਂ ਦੇ ਵਿੱਚ ਲੱਗ ਲੱਗ ਕੇ ਸਰ ਅਸੀਂ ਮੈਡੀਕਲ ਕਰਵਾ ਲਿਆ, ਠੀਕ ਹੈ, ਬੜੇ ਔਖੇ ਮੈਡੀਕਲ ਕਰਵਾ ਲਏ। ਸਰ ਸਾਰੇ ਬੜੇ ਖੁਸ਼, ਸਟੇਟਸ ਪਾਤਾ ਕਿ ਚਲੋ ਨਿਯੁਕਤੀ ਪੱਤਰ ਮਿਲ ਗਏ, ਮੈਡੀਕਲ ਹੋ ਗਿਆ, ਉਸ ਤੋਂ ਬਾਅਦ ਸਾਡੀ ਜੁਆਇਨਿੰਗ ਹੋ ਜਾਏਗੀ। ਉਸ ਤੋਂ ਬਾਅਦ ਸਰ ਅਸੀਂ 4 ਮਹੀਨੇ ਲਗਾਤਾਰ ਵੇਟ ਕੀਤਾ ਹੈ, ਤੇ ਸਰ 7 ਨੂੰ ਕੱਲ ਤੋਂ ਤੁਹਾਡੀਆਂ ਖੁਸ਼ੀਆਂ ਫਿਰ ਗਮੀ 'ਚ ਤਬਦੀਲ ਹੋ ਗਈਆਂ ਜੀ। ਕੱਲ ਸਰ 6 ਮਈ ਸਰ ਇੱਕੋ ਵਾਰੀ ਇਹਨਾਂ ਨੇ ਸਰ ਇੱਕੋ ਵਾਰੀ ਇਹਨਾਂ ਨੇ ਕੀ ਕੀਤਾ, ਸਾਡੀ ਆਈਡੀ ਦੇ ਵਿੱਚ ਨਾ ਇਹਨਾਂ ਨੇ ਸਾਰੇ ਮਾਰਕਸ ਚੇਂਜ ਕਰ ਦਿੱਤੇ। ਕੀ ਕਰ ਦਿੱਤਾ ਸਰ? ਸਾਨੂੰ ਪਤਾ ਹੀ ਨਹੀਂ ਕਦੋਂ ਅਸੀਂ ਬਾਹਰ ਹੋ ਗਏ, ਠੀਕ ਹੈ। ਹੁਣ ਸਰ ਤੁਸੀਂ ਆਪ ਸੋਚੋ, ਜਿਹੜੇ ਬੰਦੇ ਨੂੰ ਨਿਯੁਕਤੀ ਪੱਤਰ ਮਿਲ ਗਿਆ, ਮੈਡੀਕਲ ਹੋ ਗਿਆ, ਪ੍ਰਾਈਵੇਟ ਨੌਕਰੀਆਂ ਛੱਡ ਕੇ ਬੈਠਾ ਉਹ ਬੰਦਾ ਆਦਾ, ਠੀਕ ਹੈ, ਉਹ ਜਿਹੜਾ ਸਰ ਅਸੀਂ 8,000-10,000 ਰੁਪਏ ਦੇ ਨੌਕਰੀ ਕਰਦੇ ਸੀ, ਉਹਨਾਂ ਨੇ ਵੀ ਸਾਨੂੰ ਬਾਹਰ ਕੱਢ ਦਿੱਤਾ। ਮੇਰਾ ਇੱਕ ਦੋਸਤ ਹੈ ਸਰ, ਮੈਂ ਨਾਮ ਨਹੀਂ ਲਵਾਂਗਾ ਉਹਦਾ, ਸਰ ਉਹਨੇ ਨਾ ਸੁਸਾਈਡ ਕਰਨ ਦੀ ਕੋਸ਼ਿਸ਼ ਕੀਤੀ ਹੈ, ਠੀਕ ਹੈ, ਉਹਦੇ ਫਾਦਰ ਰੈਂਕ ਸੀ ਤੁਹਾਡਾ ਜਦੋਂ ਤੁਸੀਂ ਸਰ ਮੇਰਾ ਸਰ ਮੈਨੂੰ EWS ਦੇ ਵਿੱਚ 85 ਮਾਰਕਸ ਸੀਗੇ ਮੇਰੇ, ਅਤੇ ਮੈਨੂੰ ਸਰ EWS ਦੇ ਵਿੱਚ ਆਫਰ ਲੈਟਰ ਮਿਲਿਆ, EWS ਦੇ ਵਿੱਚ 83 ਤੱਕ ਆਫਰ ਲੈਟਰ ਵੰਡੇ ਗਏ ਨੇ, ਸਾਇੰਸ ਦਾ ਕੈਂਡੀਡੇਟ ਹੈਗਾ ਮੈਂ। ਅਤੇ ਹੁਣ ਸਰ ਮੈਰਿਟ ਦੇ ਵਿੱਚ ਪਤਾ ਨਹੀਂ ਇਹਨਾਂ ਨੇ ਕੀ ਘਪਲਾ ਕੀਤਾ, ਕੀ ਰੱਬ ਜਾਣੇ, ਸਾਨੂੰ ਸਰ ਕੁਛ ਨਹੀਂ ਪਤਾ। ਅਸੀਂ ਸਿਰਫ ਸਾਡੀ ਇੰਨੀ ਡਿਮਾਂਡ ਹੈਗੀ ਹੈ ਕਿ ਸਾਡੇ ਹੱਥ ਵਿੱਚ ਆਫਰ ਲੈਟਰ ਹੈ, ਸਾਡੇ ਹੱਥ ਦੇ ਵਿੱਚ ਮੈਡੀਕਲ ਵੀ ਹੈਗਾ, ਸਾਨੂੰ ਸਰ ਸਕੂਲਾਂ 'ਚ ਭੇਜਿਆ ਜਾਵੇ, ਗੱਲ ਖਤਮ। ਅਸੀਂ ਜਾਈਏ ਕਿੱਥੇ? ਸਾਨੂੰ ਇਸ ਗੱਲ ਦਾ ਜਵਾਬ ਦੇ ਦੇਣ, ਅਸੀਂ ਜਾਈਏ ਤਾਂ ਜਾਈਏ ਕਿੱਥੇ ਸਰ? ਕਿ ਅਸੀਂ ਸੜਕਾਂ 'ਤੇ ਰੁਲੀਏ, ਇਹ ਦੱਸੋ ਸਾਨੂੰ ਸਾਡੀ ਗਲਤੀ ਕੀ? ਵੀ ਮਾਨ ਸਾਹਿਬ ਕਹਿੰਦੇ ਸੀ ਕੋਈ ਨਾ ਤੁਸੀਂ ਵੇਟ ਕਰੋ। ਇਹੀ ਦਿਨ ਕਿਉਂ ਚੁਣਿਆ? ਚੋਣਾਂ ਤੋਂ ਪਹਿਲਾਂ ਦਿਨ ਹੀ ਕਿਉਂ ਚੁਣਿਆ ਤੁਸੀਂ ਇਹ ਗੱਲ? ਸਰ ਅੱਗੇ ਰੱਖਿਆ ਗਿਆ ਸਰ, ਅੱਗੇ ਅੱਜ ਤੱਕ ਅਸੀਂ ਵਿਸ਼ਵਾਸ 'ਚ ਸੀ ਕਿ ਸਾਡੀ ਜੁਆਇਨਿੰਗ ਹੋ ਜੂਗੀ, ਸਾਡੀ ਜੁਆਇਨਿੰਗ ਹੋ ਜੂਗੀ, ਅਸੀਂ ਲੀਗਲ ਰਸਤੇ ਕਲੀਅਰ ਕਰ ਰਹੇ ਹਾਂ, ਤੁਹਾਨੂੰ ਸਕੂਲਾਂ 'ਚ ਭੇਜਾਂਗੇ, ਸਕੂਲਾਂ 'ਚ ਭੇਜਾਂਗੇ। ਕੱਲ੍ਹ ਅਚਾਨਕ ਸਾਨੂੰ ਇਹ ਦੱਸਿਆ ਗਿਆ ਵੀ ਤੁਸੀਂ ਹੁਣ ਸਕੂਲਾਂ 'ਚ ਨਹੀਂ, ਤੁਸੀਂ ਸੜਕਾਂ 'ਤੇ ਜਾਓ। ਸਾਨੂੰ ਇਹ ਕੱਲ੍ਹ ਦੱਸਿਆ ਗਿਆ ਅਚਾਨਕ, ਪਹਿਲੇ ਇਹੀ ਸਾਨੂੰ ਲਾ ਰਹੇ ਸੀ ਤੁਹਾਨੂੰ ਸਕੂਲ ਭੇਜਦੇ ਹਾਂ, ਅਸੀਂ ਤੁਹਾਡੇ ਲੀਗਲ ਰਸਤੇ ਕਲੀਅਰ ਕਰ ਰਹੇ ਹਾਂ, ਤੁਸੀਂ ਵੇਟ ਕਰੋ, ਸਾਡੇ 'ਤੇ ਭਰੋਸਾ ਰੱਖੋ। ਸਰ ਕਦੇ ਹੋਇਆ ਇਤਿਹਾਸ ਦੇ ਵਿੱਚ ਵੀ ਆਫਰ ਲੈਟਰ ਲੈ ਕੇ ਬੱਚੇ 4-4 ਮਹੀਨੇ ਵੇਟ ਕਰਦੇ ਆ? ਕਿੰਨੇ ਵਾਰ ਕਰ ਦਿੱਤੇ ਗਏ ਆ ਜੀ? ਕਿੰਨੇ ਦੇ ਗਰੀਬ ਬੱਚਾ ਆਉਂਦਾ ਹੈਗਾ, ਜੇ ਕਿਸੇ ਨੇ ਕੋਈ ਸੁਸਾਈਡ ਕੀਤਾ ਸਿੱਖਿਆ ਮੰਤਰੀ ਉਸਦਾ ਜ਼ਿੰਮੇਵਾਰ ਹੋਊਗਾ, ਭਗਵੰਤ ਮਾਨ ਸੀਐਮ ਸਾਹਿਬ ਉਸਦਾ ਜ਼ਿੰਮੇਵਾਰ ਹੋਊਗਾ। ਸਾਨੂੰ ਕੋਈ ਘਰ ਚੋਂ ਬਾਹਰ ਨਹੀਂ ਨਿਕਲਣ ਦਿੰਦਾ, ਜਿਨ੍ਹਾਂ ਨੇ ਸਾਨੂੰ ਵਧਾਈਆਂ ਦਿੱਤੀਆਂ ਅੱਜ ਉਹਨਾਂ ਨੂੰ ਕੀ ਮੂੰਹ ਖਾਈਏ, ਅਸੀਂ ਘਰਾਂ 'ਚ ਬੈਠੇ ਹਾਂ। ਇੰਨੇ ਜ਼ਿਆਦਾ ਮੈਂਟਲੀ ਡਿਸਟਰਬ ਹੋ ਚੁੱਕਿਆ ਨਾ, ਇੰਨੇ ਜ਼ਿਆਦਾ ਮੈਂਟਲੀ ਡਿਸਟਰਬ। ਮੈਂ ਸਰ ਜਿੰਮ ਜਾਂਦਾ ਸੀਗਾ, ਮੈਂ ਆਪਦਾ ਇੰਨਾ ਧਿਆਨ ਰੱਖਦਾ ਸੀ, ਅਤੇ ਹੁਣ ਦੇਖੋ ਸਰ ਮੇਰਾ ਕੀ ਹਾਲ ਹੋਇਆ ਪਿਆ। ਗੋਲੀਆਂ ਲੈ ਕੇ ਅਸੀਂ ਇੰਨੇ ਜ਼ਿਆਦਾ ਪਰੇਸ਼ਾਨ ਹੋਏ ਵਾ ਨਾ, ਕਹਿਣ ਦੀ ਹੱਦ ਨਹੀਂ ਹੈਗੀ ਸਰ। ਇੰਨੇ ਜ਼ਿਆਦਾ ਸਾਡਾ ਡਿਪਰੈਸ਼ਨ ਦੇ ਵਿੱਚ ਜਾ ਰਿਹਾ ਨਾ, ਬੁਰਾ ਹਾਲ ਹੋ ਰਿਹਾ। ਖੁਦ ਉਹਨਾਂ ਨੂੰ ਚੁਣੇ ਆਏ ਹਾਂ, ਅਸੀਂ ਖੁਦ ਆਮ ਆਦਮੀ ਪਾਰਟੀ ਨੂੰ ਵੋਟ ਪਾਈ ਸੀ, ਅਤੇ ਸਾਡੇ ਪਿੰਡ ਦੇ ਲੋਕ ਸਾਡੇ ਸਾਨੂੰ ਕਹਿੰਦੇ ਫਿਰਦੇ ਨੇ, ਕਹਿੰਦੇ ਤੁਸੀਂ ਵੋਟ ਪਾਈ ਸੀ, ਮੰਗੋ ਜਾ ਕੇ ਉਹਨਾਂ ਦੇ ਹੱਕ, ਉੱਤਰ ਉਲਟਾ ਸਾਨੂੰ ਤਾਨੇ ਮਾਰ
ਮਾਰਦੇ ਨੇ, ਸਾਡੇ ਰਿਸ਼ਤੇਦਾਰ ਸਾਨੂੰ ਤਾਨੇ ਮਾਰਦੇ ਨੇ ਵੀ ਹਾਂ ਕੀ ਬਣਿਆ ਜਦ ਅਸੀਂ ਘਰੋਂ ਬਾਹਰ ਨਿਕਲਦੇ, ਘਰੋਂ ਨਿਕਲਣਾ ਬੰਦ ਕੀਤਾ ਪਿਆ ਇਹਨਾਂ ਨੇ ਸਾਡਾ। ਇੱਕ ਗੱਲ ਮੈਂ ਹੋਰ ਕਹਾਂਗਾ, ਲਾਸਟ ਗੱਲ ਮੈਂ ਇੱਕ ਗੱਲ ਹੋਰ ਕਹਿਣਾ ਚਾਹੁੰਦਾ ਸਰ, ਥੋੜੇ ਦਿਨ ਪਹਿਲਾਂ ਨਾ ਫਰਵਰੀ ਦੇ ਵਿੱਚ ਹੀ ਗੱਲ ਹੈਗੀ ਹੈ, 2-3 ਮਹੀਨੇ ਪਹਿਲਾਂ ਦੀ ਗੱਲ ਹੈਗੀ ਹੈ, ਉਦੋਂ ਸਰ ਫਰਵਰੀ ਦੇ ਵਿੱਚ ਨਾ ਸੀਐਮ ਸਾਹਿਬ ਨੇ ਕਿਹਾ ਸੀਗਾ ਕਿ ਬਈ ਜਿਹੜੇ ਜਿਨ੍ਹਾਂ ਨੂੰ ਵੀ ਆਫਰ ਲੈਟਰ ਮਿਲ ਗਿਆ ਉਹ ਸਾਰੇ ਦੇ ਸਾਰੇ ਸੇਫ ਨੇ, ਪਰ ਹੁਣ ਸਰ ਸਾਨੂੰ ਨਾ ਪਲੀਜ਼ ਸ਼ੋਅ ਕੀਤਾ ਜਾਵੇ, ਸਾਨੂੰ ਕੋਈ ਆਫੀਸ਼ੀਅਲ ਨੋਟੀਫਿਕੇਸ਼ਨ ਕੱਢਿਆ ਜਾਵੇ ਕਿ ਜਿਹੜੋ ਅਸੀਂ ਸਾਡੇ ਕੋਲ ਆਫਰ ਲੈਟਰ ਅਸੀਂ ਕਿੱਦਾਂ ਸੇਫ ਆ, ਕਿਵੇਂ ਸੇਫ ਆ, ਕਿਉਂਕਿ ਸਰ ਕੱਲ ਸਾਡਾ ਤੁਹਾਨੂੰ ਕੀ ਲੱਗਦਾ ਕਿ ਕੀ ਕੀਤਾ ਜਾ ਸਕਦਾ ਸੀ ਜਾਂ ਇਹ ਬਿਲਕੁਲ ਨਜਾਇਜ਼ ਹੈ? ਕੀ ਇਹ ਨਹੀਂ ਪਤਾ ਲੱਗਿਆ ਤੇ ਹੁਣ ਕਿਵੇਂ ਪਾਇਆ ਸੀ? ਯਕੀਨ ਕਰ ਲਈਏ ਤੁਹਾਨੂੰ ਆਫਰ ਲੈਟਰ ਬਾਹਰ ਦਾ ਭਰੋਸਾ ਦਿੱਤਾ ਗਿਆ ਸੀਗਾ, ਜੇਕਰ ਕਿਸੇ ਤਰ੍ਹਾਂ ਵੀ ਆਫਰ ਲੈਟਰ ਲੈਣ ਵਾਲੇ ਬਾਹਰ ਹੁੰਦੇ ਆ ਤਾਂ ਉਹਨਾਂ ਨੂੰ ਪੋਸਟਾਂ ਵਧਾ ਕੇ ਕਿਵੇਂ ਨਾ ਕਿਵੇਂ ਐਡਜਸਟ ਕੀਤਾ ਜਾਏਗਾ, ਪੂਰੇ ਕਲੇਮੇਬਲ ਹੈਗੇ ਆ, ਉਹਨਾਂ ਨਾਲ ਕੋਈ ਧੱਕਾ ਨਹੀਂ ਹੋਊਗਾ ਕਿਸੇ ਤਰ੍ਹਾਂ ਦਾ ਵੀ। ਜੀ ਜ਼ਿੰਮੇਵਾਰੀ ਹੈ ਉਹ, ਜਿਵੇਂ ਮਰਜ਼ੀ ਸਾਨੂੰ ਸੇਫ ਕਰੇ ਸਾਨੂੰ ਕੋਈ ਮਤਲਬ ਨਹੀਂ, ਤੁਸੀਂ ਸਾਨੂੰ ਹਾਇਰ ਕੀਤਾ, ਸਾਨੂੰ ਆਫਰ ਲੈਟਰ ਦਿੱਤੇ ਤੇ ਹੁਣ ਤੁਹਾਡੀ ਜ਼ਿੰਮੇਵਾਰੀ ਹੈ, ਅਸੀਂ ਤੁਹਾਡੇ ਕੋਲ ਆਫੀਸ਼ੀਅਲੀ ਅਪੁਆਇੰਟਡ ਆ, ਸਾਡੇ ਹੱਥਾਂ 'ਚ ਆਫਰ ਲੈਟਰ ਨੇ ਤੇ ਪਲੀਜ਼ ਸਾਨੂੰ ਸੜਕਾਂ ਤੇ ਨਾ ਰੋਲੋ, ਸਾਡੇ ਕੋਲ ਦੋ ਹੀ ਰਸਤੇ ਆ, ਜਾਂ ਤਾਂ ਅਸੀਂ ਸੜਕਾਂ ਮਾਰ ਲਈਏ ਜਾਂ ਫਿਰ ਅਸੀਂ ਫਾਂਸੀ ਤੇ ਲਟਕ ਜਾਈਏ, ਅਸੀਂ ਸੁਸਾਈਡ ਕਰੀਏ, ਪਰ ਅਸੀਂ ਪੜਿਆ ਲਿਖਿਆ ਵਰਗਾ ਆ। ਤੁਸੀਂ ਭਗਤ ਸਿੰਘ ਹੋਰਾਂ ਦੀ ਤਸਵੀਰ ਲਾਈ ਹੈ, ਅੰਬੇਦਕਰ ਹੋਰਾਂ ਦੀ ਤਸਵੀਰ ਲਾਈ ਹੈ, ਇਹ ਤਾਂ ਉਹਨਾਂ ਦੇ ਆਦਰਸ਼ ਜਿਹੜੇ ਹੈਗੇ ਆ, ਇਹ ਤਸਵੀਰਾਂ ਤਾਂ ਦਫ਼ਤਰਾਂ ਦੇ ਪਿੱਛੇ ਵੀ ਲੱਗੀਆਂ ਹੋਈਆਂ, ਤੁਸੀਂ ਇਹੀ ਲੈ ਕੇ ਇੱਥੇ ਆ ਗਏ? ਹਾਂਜੀ, ਇਹੀ ਉਹ ਤਸਵੀਰਾਂ ਅਸੀਂ ਤਾਂ ਹੀ ਲਾਈਆਂ ਕਿ ਭਗਵੰਤ ਮਾਨ ਜੀ ਨੇ ਲਾਈਆਂ ਲੱਗੀਆਂ। ਇਹ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋਇਆ ਕਿ ਨਿਯੁਕਤੀ ਪੱਤਰ ਦੇਣ ਤੋਂ ਬਾਅਦ ਜਿਹੜੇ ਕੈਂਡੀਡੇਟ ਆ ਜਿਨ੍ਹਾਂ ਦਾ ਮੈਡੀਕਲ ਹੋ ਗਿਆ ਉਹਨਾਂ ਨੂੰ ਸਕੂਲਾਂ ਦੀ ਬਜਾਏ ਉਹਨਾਂ ਨੂੰ ਮੈਰਿਟ ਲਿਸਟਾਂ ਦੇ ਵਿੱਚੋਂ ਬਾਹਰ ਕਰਤਾ। 4 ਮਹੀਨਿਆਂ ਦੇ ਵਿੱਚ ਇਹਨਾਂ ਨੇ ਬਹੁਤ ਤਰ੍ਹਾਂ ਦਾ ਮੈਂਟਲੀ ਟੌਰਚਰ ਹੈ ਜਿਹੜਾ ਸਿਹਾ, ਬਹੁਤਿਆਂ ਨੇ ਪ੍ਰਾਈਵੇਟ ਜੌਬਾਂ ਛੱਡਤੀਆਂ, ਬਹੁਤਿਆਂ ਦੀ ਇਹ ਆਖਰੀ ਭਰਤੀ ਹੈ, ਇਸ ਤੋਂ ਬਾਅਦ ਉਹਨਾਂ ਕੋਲ ਕੋਈ ਮੌਕਾ ਨਹੀਂ ਹੋਣਾ ਤੇ ਨਿਤ ਨਵੇਂ ਦਿਨਾਂ ਨਵੀਆਂ ਸ਼ਰਤਾਂ ਲਾ ਰਹੀ ਹੈ ਜਿਨ੍ਹਾਂ ਦੇ ਨਾਲ ਇਹ ਕੈਂਡੀਡੇਟ ਅਗਲੀਆਂ ਭਰਤੀਆਂ ਦੇ ਵਿੱਚ ਕੰਸੀਡਰ ਹੈ ਜਿਹੜੇ ਨਹੀਂ ਹੋਣਗੇ। ਸੋ ਅਸੀਂ ਚਾਹੁੰਦੇ ਹਾਂ ਕਿ ਜਿਨ੍ਹਾਂ ਨੂੰ ਨਿਯੁਕਤੀ ਪੱਤਰ ਦਿੱਤਿਆ ਸਰਕਾਰ ਨੇ ਉਹਨਾਂ ਨੂੰ ਕੋਈ ਮਰਜ਼ੀ ਤਰੀਕੇ ਦੇ ਨਾਲ ਇਹਨਾਂ ਨੂੰ ਜਿਹੜਾ ਸਕੂਲਾਂ ਦੇ ਵਿੱਚ ਹੈ ਜਿਹੜਾ ਭੇਜਿਆ ਜਾਵੇ। ਜੇਕਰ ਕਿਸੇ ਕੈਂਡੀਡੇਟ ਦਾ ਨੁਕਸਾਨ ਹੋਇਆ ਤਾਂ ਉਹਦੇ ਵਾਸਤੇ ਪੰਜਾਬ ਸਰਕਾਰ, ਮੁੱਖ ਮੰਤਰੀ, ਸਿੱਖਿਆ ਮੰਤਰੀ, ਡਿਪਾਰਟਮੈਂਟ ਹੈ ਜਿਹੜਾ ਜ਼ਿੰਮੇਵਾਰ ਹੋਊਗਾ, ਕਿਉਂਕਿ ਹੁਣ ਸਾਡੇ ਕੋਲ ਕੋਈ ਰਾਸਤਾ ਨਹੀਂ ਰਿਹਾ। ਮੁੱਖ ਮੰਤਰੀ ਸਾਹਿਬ ਨੇ ਤਾਂ ਪੁਰਾਣੇ ਜਿਹੜੇ ਹੈਗੇ ਸੀ ਧਰਨੇ ਵਾਲੇ ਉਹਨਾਂ ਨੂੰ ਵੀ ਕਿਹਾ ਸੀ ਯਾਰ ਮੈਨੂੰ ਉਂਗਲਾਂ ਦੇ ਪੋਟਿਆਂ ਦੇ ਗਿਣੇ ਪਏ ਆ। ਇੱਕ ਪਿਛਲੇ ਦਿਨਾਂ ਦੀ ਗੱਲ ਹੈ, ਮੁੱਖ ਮੰਤਰੀ ਦੇ ਭਾਸ਼ਣ ਦੌਰਾਨ ਕੋਈ ਨਾਰੇ ਲਾ ਰਿਹਾ ਸੀ, ਉਹ ਕਹਿੰਦੇ ਕਿਉਂ ਨਾਰੇ ਲਾਈ ਜਾਂਦੇ ਹੋ, ਮੈਨੂੰ ਸਾਰਾ ਤੁਹਾਡਾ ਪਤਾ ਆ, ਮੈਨੂੰ ਇਕੱਲੇ ਬਾਰੇ ਪਤਾ ਵੀ ਕੌਣ ਕੌਣ ਕਿੱਥੇ ਆ, ਮੈਂ ਸਾਰੇ ਜਿਹੜੀ ਸਾਰਿਆਂ ਦੀਆਂ ਮੁਸ਼ਕਿਲਾਂ ਦੂਰ ਕਰ ਦੇਣੀਆਂ। ਹਾਂਜੀ, ਅਸੀਂ ਮੁੱਖ ਮੰਤਰੀ ਸਾਹਿਬ ਇੱਥੇ ਜਲੰਧਰ ਦੇ ਵਿੱਚ ਅਸੀਂ ਇਸੇ ਉਹਨਾਂ ਨੂੰ ਗੱਲ ਸੁਣਾਉਣੀ ਆਏ ਹਾਂ, ਜੇਕਰ ਉਹ ਨੌਜਵਾਨਾਂ ਪ੍ਰਤੀ ਸੀਰੀਅਸ ਹੈਗੇ ਨਾ ਤਾਂ ਇੱਥੇ ਆ ਇਹਨਾਂ ਨਾਲ ਸਾਡੇ ਕੋਲ ਗੱਲ ਕਰ ਲੈਣ, ਨਹੀਂ ਸਾਨੂੰ ਆਪਣੇ ਕੋਲ ਬੁਲਾ ਲੈਣ, ਸਾਨੂੰ ਕੋਈ ਵਿਸ਼ਵਾਸ ਦਿਵਾਉਣ, ਭਰੋਸਾ ਦਿਵਾਉਣ, ਅਸੀਂ ਵਾਪਸ ਘਰਾਂ ਨੂੰ ਚਲੇ ਜਾਈਏ। ਤੁਸੀਂ ਭਰੋਸਾ ਹੁਣ ਚਾਹੁੰਦੇ ਹੋ ਕਿ ਨੌਕਰੀ ਚਾਹੁੰਦੇ ਹੋ? ਅਸੀਂ ਜੀ ਅਸੀਂ ਨੌਕਰੀ ਚਾਹੁੰਦੇ ਹਾਂ, ਭਰੋਸੇ 4 ਮਹੀਨਿਆਂ ਤੋਂ ਅਸੀਂ ਭਰੋਸਾ ਹੀ ਰੱਖਿਆ ਹੋਇਆ ਸੀਗਾ, ਪਰ ਭਰੋਸਾ ਜਿਹੜਾ ਉਹ ਸਰਕਾਰ ਨੇ ਤੋੜਤਾ। ਬਿਲਕੁਲ, ਮੈਂ ਕਹਿਣੀ ਚਾਹੁੰਦੀ ਹਾਂ ਕਿ ਭਗਵੰਤ ਮਾਨ ਸਰਕਾਰ ਕਹਿੰਦੀ ਸੀਗੀ ਨਾ ਕਿ ਅਸੀਂ ਪੰਜਾਬ ਤੋਂ ਬੱਚੇ ਬਾਹਰ ਨਹੀਂ ਭੇਜਣੇ, ਬਾਹਰੋਂ ਇੱਥੇ ਆਉਣਗੇ, ਇਹ ਕਰਨਗੇ, ਵੋ ਕਰਨਗੇ, ਇਹ ਤਾਂ ਸਾਨੂੰ ਮਜਬੂਰ ਕਰ ਰਹੇ ਨੇ ਬਾਹਰ ਜਾਣ ਵਾਸਤੇ। ਮੈਂ ਆਪਣੇ ਪਿੰਡ ਦੀ ਐਗਜ਼ਾਮਪਲ ਦਿੱਤੀ, ਮੇਰੇ ਪਿੰਡ ਵਿੱਚ ਕੋਈ ਵੀ ਫੀਮੇਲ ਟੀਚਰ ਨਹੀਂ ਹੈਗੀ, ਮੈਂ ਪਹਿਲੀ ਸੀਗੀ ਜਿਹਨੇ ਨਿਯੁਕਤੀ ਪੱਤਰ ਲਿਆ ਸੀ, ਇੱਕ ਮਿਡਲ ਕਲਾਸ ਫੈਮਿਲੀ ਤੋਂ ਉੱਠ ਕੇ ਮੈਂ ਆਈ ਹਾਂ ਅਤੇ ਬਾਕੀ ਕੁੜੀਆਂ ਦੇ ਲਈ ਮੈਂ ਐਗਜ਼ਾਮਪਲ ਸੈੱਟ ਕੀਤੀ ਸੀ। ਮੈਂ ਹੁਣ ਉਹਨਾਂ ਨੂੰ ਜਾ ਕੇ ਕੀ ਮੂੰਹ ਦਿਖਾਉਂਗੀ? ਉਹ ਕਹਿੰਦੀਆਂ ਸੀ ਕਿ ਵੀ ਦੀਦੀ ਤੁਸੀਂ ਸਿਲੈਕਟ ਹੋਈ ਆ, ਤੁਹਾਡੇ ਪਿੱਛੇ ਨਾ ਅਸੀਂ ਵੀ ਬੀਐਡ ਕਰੂੰਗੀ ਅਤੇ ਅਸੀਂ ਵੀ ਇੱਥੇ ਆਉਂਗੇ। ਹੁਣ ਉਹ ਕਹਿੰਦੀਆਂ ਵੀ ਤੁਸੀਂ ਤਾਂ ਸੜਕਾਂ 'ਤੇ ਰੁਲਦੇ ਫਿਰਦੇ ਹੋ, ਅਸੀਂ ਨਹੀਂ ਕਹਿੰਦੀਆਂ ਇਹ ਲਾਈਨ ਦੇ ਵਿੱਚ ਜਾਣਾ ਹੈਗਾ। ਹੁਣ ਸੀਐਮ ਸਾਹਿਬ ਜਵਾਬ ਦੇਣ ਵੀ ਅਸੀਂ ਕੀ ਕਹੀਏ ਉਹਨਾਂ ਨੂੰ, ਆ ਜਾਓ ਸਾਡੇ ਸਾਹਮਣੇ ਗੱਲ ਕਰਨ ਸਾਡੇ ਨਾਲ ਆ ਕੇ। ਸੋ ਬਿਲਕੁਲ ਹੱਥਾਂ ਦੇ ਵਿੱਚ ਇਹ ਤਸਵੀਰਾਂ ਜਿਨ੍ਹਾਂ ਦੇ ਉੱਤੇ ਮੁੱਖ ਮੰਤਰੀ ਸਾਹਿਬ ਦੀ ਫੋਟੋ ਲੱਗੀ ਹੋਈ ਹੈ, ਪੰਜਾਬ ਸਰਕਾਰ ਵੱਲੋਂ ਨੌਜਵਾਨ ਯੁਵਕ ਅਤੇ ਯੁਵਤੀਆਂ ਨੂੰ ਨੌਕਰੀ ਦੇਣ ਸੰਬੰਧੀ ਵੱਡਾ ਕਦਮ, ਭਗਵੰਤ ਮਾਨ ਸਾਹਿਬ ਮੁੱਖ ਮੰਤਰੀ ਪੰਜਾਬ ਉਹਨਾਂ ਦੀ ਤਸਵੀਰ ਦੇ ਨਾਲ ਸਕੂਲ ਸਿੱਖਿਆ ਵਿਭਾਗ ਪੰਜਾਬ। ਸੋ ਇਹ ਤਸਵੀਰਾਂ ਹੈ ਅਤੇ ਜੋ ਇਹਨਾਂ ਨੇ ਦੱਸਿਆ ਹੈ ਇਹ ਤਸਵੀਰਾਂ ਆਪਣੇ ਆਪ ਬਿਆਨ ਕਰ ਰਹੀਆਂ। ਸੋ ਦੂਜੇ ਪਾਸੇ ਪ੍ਰਦਰਸ਼ਨ ਆਪਣਾ ਕੀਤਾ ਜਾ ਰਿਹਾ 4161। ਸੋ ਨਾਰੇ ਲਾਏ ਜਾ ਰਹੇ ਆ, ਤੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਅਸੀਂ ਕਿ ਕਿਸ ਤਰ੍ਹਾਂ ਇਹ ਲੋਕ ਸੜਕਾਂ ਦੇ ਉਤਰੇ ਆ, ਕਾਰਨ ਕੀ ਆ, ਵਜ੍ਹਾ ਕੀ ਹੈ, ਕੀ ਗੱਲਬਾਤ ਜਿਹੜੀ ਹੈਗੀ ਆ ਉਹ ਅਜੇ ਕਿਉਂ ਨਹੀਂ ਹੋਈ, ਕਿਉਂ ਇਹਨਾਂ ਨੂੰ ਬਾਹਰ ਕਰਿਆ ਗਿਆ, ਨਿਯੁਕਤੀ ਪੱਤਰ ਦੇਣ ਤੋਂ ਬਾਅਦ ਵੀ ਇਹ ਨੌਜਵਾਨ ਸੜਕਾਂ ਦੇ ਉੱਤੇ ਕੀ ਆ, ਕਿਉਂ ਨੇ, ਇਹ ਆਪਣੇ ਆਪ ਦੇ ਵਿੱਚ ਵੱਡਾ ਸਵਾਲ ਹੈ ਅਤੇ ਇਹ ਸਵਾਲ ਦਾ ਜਵਾਬ ਕਦੋਂ ਮਿਲੇਗਾ, ਕੌਣ ਦੇਵੇਗਾ, ਇਹ ਆਉਣ ਵਾਲਾ ਸਮਾਂ ਤੈਅ ਕਰੇ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, ਪੰਜਾਬੀ ਲੋਕ।